ਅਸੀਂ ਨਵਾਂ ਸ਼ਹਿਰ ਤੋਂ ਸਪੈਸ਼ਲ 250 ਕਿਲੋਮੀਟਰ ਟਰੈਵਲ ਕਰਕੇ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸ਼ਿਮਰੇਵਾਲਾ ਵਿਖੇ ਬਰਾੜ ਸਾਹਿਬ ਦੇ ਘਰ ਪਹੁੰਚੇ ਕਿਉਂਕਿ ਖੁਦ ਪਹਿਲਾਂ ਕੈਂਸਰ ਤੋਂ ਪੀੜਤ ਹੋ ਚੁੱਕੇ ਸੀਗੇ ਔਰ ਹੁਣ ਕੈਂਸਰ ਦੀ ਜਿਹੜੀ ਦਵਾਈ ਦੇ ਰਿਹਾ ਔਰ ਬਹੁਤ ਸਾਰੇ ਲੋਕ ਇਸ ਦਵਾਈ ਨੂੰ ਲੈ ਕੇ ਆ ਲਾਭ ਪ੍ਰਾਪਤ ਕਰ ਚੁੱਕੇ ਕਿ ਅਸੀਂ ਜਿਹੜਾ ਕਿਤੇ ਮੈਨੂੰ ਆਪ ਨੂੰ ਅੱਜ ਤੋਂ 9 ਸਾਲ ਪਹਿਲਾਂ ਕੈਂਸਰ ਸੀਗਾ ਜਿਹੜਾ ਕਿ ਬਹੁਤ ਹੀ ਮਾੜੀ ਕੰਡੀਸ਼ਨ ਸੀ ਜਿਵੇਂ ਨੂੰ ਆਪਾਂ ਕਹਿੰਦੇ ਆ ਚਮਚਿਆਂ ਨਾਲ ਮੂੰਹ ਚ ਪਾਣੀ ਪੈਂਦਾ। ਅੱਛਾ, ਤੁਹਾਡੀ ਇੱਕ ਕੰਡੀਸ਼ਨ ਹੋ ਗਈ ਸੀ? ਹਾਂਜੀ, ਇੱਥੋਂ ਹੀ ਹੋ ਗਈ ਇਸ ਕੰਡੀਸ਼ਨ, ਉੱਠਿਆ ਬੈਠਿਆ ਨਹੀਂ ਜਾਂਦਾ ਸੀਗਾ। ਸਭ ਉਦੋਂ ਤੁਹਾਡੀ ਕਿੰਨਵੀਂ ਸਟੇਜ ਸੀ ਜਦੋਂ ਤੁਸੀਂ ਇਸ ਬਿਮਾਰੀ? ਮੇਰੀ ਚੌਥੀ ਸਟੇਜ ਸੀ ਜਦੋਂ ਇਹ ਮੇਰਾ ਸੈਂਪਲ ਭੇਜਿਆ ਸੀ ਦਿੱਲੀ ਵਾਪਸ ਆਇਆ। ਅੱਛਾ ਜੀ, ਚੌਥੀ ਸਟੇਜ ਸੀ ਤੇ 90% ਕਵਰ ਕਰ ਚੁੱਕਿਆ ਸੀਗਾ। ਅੱਛਾ, 90% ਕਵਰ ਕਰ ਚੁੱਕੇ, ਫਿਰ ਡਾਕਟਰਾਂ ਨੇ ਕੀ ਕਿਹਾ ਸੀ ਤੁਹਾਨੂੰ? ਡਾਕਟਰ ਨੇ ਕਿਹਾ ਸੀ ਵੀ ਮਤਲਬ ਮਹਿਮਾਨ ਹੈ, ਮਿਲਦੀ ਹੈ ਨੇਪਾਲ ਦੇ ਨਾਲ, ਉੱਤਰਾਖੰਡ ਦੇ ਵਿੱਚੋਂ ਇੱਕ, ਆਸਾਮ ਦੇ ਵਿੱਚੋਂ ਤੇ ਇੱਕ ਨਗੌਰ ਰਾਜਸਥਾਨ ਦੇ ਵਿੱਚੋਂ, ਤਿੰਨਾਂ ਨੂੰ ਦਵਾਈਆਂ ਨੂੰ ਲਿਆ ਕੇ ਬੜੀ ਮਤਲਬ ਤਰੀਕੇ ਨਾਲ 15-10 ਦਿਨ ਲਾ ਕੇ। ਤੁਹਾਨੂੰ ਪੂਰੀ ਨੌਲੇਜ ਹੈ ਬੂਟੀਆਂ ਬਾਰੇ? ਹਾਂਜੀ ਹਾਂਜੀ ਹਾਂਜੀ, ਵੈਸੇ ਵੀ ਮੈਨੂੰ ਨਾ, ਮੈਂ ਸ਼ੁਰੂ ਤੋਂ ਬਚਪਨ ਤੋਂ ਵੀ ਦਵਾਈ ਵਾਲੀਆਂ ਬੂਟੀਆਂ ਬਾਰੇ ਸਾਰੀਆਂ ਬਾਰੇ ਬਹੁਤ ਚੰਗੀ ਤਰ੍ਹਾਂ ਜਾਣਦਾ, ਬੜੇ ਨੁਕਸੇ ਹੋਰ ਵੀ ਮੈਨੂੰ ਆਉਂਦੇ ਰਹਿੰਦੇ ਆ। ਆਪ ਜਾ ਕੇ ਲੈ ਕੇ? ਬਿਲਕੁਲ, ਆਪ ਜਾ ਕੇ ਲੈ ਕੇ ਆਈ ਦੇ। ਪਛਾਣ ਸਾਰੀ ਤੁਹਾਨੂੰ? ਬਿਲਕੁਲ ਪਛਾਣ ਆ ਜੀ, ਦਸਾਂ ਬੂਟਿਆਂ 'ਚੋਂ ਇੱਕ ਬੂਟਾ ਪਛਾਣਨਾ ਪੈਂਦਾ ਹੈ। ਅੱਛਾ, ਸਾਰੇ ਕੰਡੇ ਹੀ ਕੰਡੇ, ਕੰਡੇ ਹੀ ਕੰਡੇ, ਜੋ ਕੁਛ ਕੰਡੇ ਆ, ਇੱਥੋਂ ਤਾਈਂ ਗੋਡਿਆਂ ਤਾਈਂ ਗਾਂ ਬੂਟ ਪਾ ਕੇ ਕੰਮ ਲਿਆਉਣੀ। ਵਰਕਰ ਨਾਲ ਜਾਂਦੇ? ਹਾਂਜੀ, ਵਰਕਰ ਨਾਲ ਜਾਂਦੇ। ਕਿਸੇ ਦੇ ਉੱਤੇ ਭਰੋਸਾ ਨਹੀਂ ਕਰਦੇ ਆਪ ਜਾਂਦੇ? ਨਹੀਂ ਨਹੀਂ, ਬਿਲਕੁਲ ਜੀ, ਨਿਸ਼ਚਿਤ ਜਬਨ ਦਾ ਇਸ ਵਿੱਚ ਨਹੀਂ ਵਾੜਦੇ। ਫਰਕ ਪੈਣ ਲੱਗਿਆ ਇਹ, ਫਿਰ ਉਦੋਂ ਬਾਅਦ 'ਚ ਮਿਲੀ ਮੈਨੂੰ ਕੁਛ ਚਿਰ ਬਾਅਦ ਦੇ ਵਿੱਚ, ਜਦੋਂ ਇਹ ਦਵਾਈ ਸ਼ੁਰੂ ਕੀਤੀ ਤਾਂ ਉਸਨੇ ਤਾਂ ਫਿਰ ਰੰਗ ਹੀ ਵੱਖਰਿਆ ਬਚਾ ਤੇ, ਮੈਨੂੰ ਤਾਂ ਬਚਾਇਆ ਬਚਾਇਆ, ਨਾਲ 500-600 ਬੰਦਾ ਹੋਰ ਬਚਾਤਾ ਜੀ। ਨੇਚਰ ਦੀ ਗੱਲ ਇਹ ਆ ਕਿ ਆਪ ਮੌਤ ਦੇ ਮੂੰਹ ਵਿੱਚੋਂ ਨਿਕਲੇ ਆ, ਇੱਕ ਸਮੇਂ ਜਦ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ ਕਿ ਉਸ ਤੋਂ ਬਾਅਦ ਅੱਜ ਸਾਡੇ ਵਿਚਕਾਰ ਖੜੇ ਆ, ਮਨੋਰਥ ਮਨਸ਼ਾ ਇੱਛਾ ਇਹੀ ਹੈ ਕਿ ਜੇ ਮੈਂ ਠੀਕ ਹੋਇਆ ਤਾਂ ਬਾਕੀ ਹੋਰ ਵੀ ਠੀਕ ਹੋਣ, ਜਿਹੜੀ ਜੜੀ ਬੂਟੀ ਦਾ ਗਿਆਨ ਇਹਨਾਂ ਨੂੰ ਹੈ ਉਸ ਦਾ ਲਾਭ ਕੋਈ ਹੋਰ ਵੀ ਪ੍ਰਾਪਤ ਕਰ ਸਕੇ। ਕੋਈ ਆਦਮੀ ਵੀਲਚੇਅਰ 'ਤੇ ਆਇਆ ਸੀਗਾ, ਬੜੇ ਸਤਿਕਾਰਯੋਗ ਸੱਜਣ ਸੀਗੇ, ਉਹ 2 ਮਹੀਨਿਆਂ ਦੀ ਦਵਾਈ ਲੈ ਗਏ ਅਤੇ 1.5 ਮਹੀਨੇ ਬਾਅਦ ਉਹ ਆਪਦੀ ਗੱਡੀ ਖੁਦ ਚਲਾ ਕੇ ਲੈ ਕੇ ਆਏ ਅਤੇ ਸਾਨੂੰ ਵੱਡਾ ਗੱਫਾ ਦੇ ਗਏ, ਆਹਦੇ ਜੀ ਬਰਾੜ ਸਾਹਿਬ ਇਹ ਦਵਾਈ ਤੁਸੀਂ ਫਰੀ ਦਿਓ। ਜਿੰਨਾ ਚਿਰ 2.5-3 ਮਹੀਨੇ ਉਹਨਾਂ ਦੇ ਪੈਸੇ ਚੱਲਦੇ ਰਹੇ, ਉਹ ਆਪਣੇ ਦੇਸ਼ ਦੇ ਨਹੀਂ ਬਾਹਰ ਦੇ ਬੰਦੇ ਸੀਗੇ, ਉਹਨਾਂ ਦਾ ਤਗੜਾ ਬੇਜੁਰਮ ਕਾਰੋਬਾਰ ਸੀਗਾ। ਠੀਕ ਹੈ, 2.5-3 ਮਹੀਨੇ ਜਿੰਨਾ ਚਿਰ ਉਹਨਾਂ ਦੇ ਪੈਸੇ ਚੱਲਦੇ ਰਹੇ, ਅਸੀਂ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਲਿਖ ਕੇ ਰੱਖਿਆ ਅਤੇ ਉਹ ਦਵਾਈ ਅਸੀਂ ਫਰੀ ਦਿੰਦੇ ਰਹੇ ਹਾਂ। ਕਿੰਨੀ ਦੇਰ 'ਚ ਅਸਰ ਸ਼ੁਰੂ ਕਰ ਦਿੰਦੀ ਹੈ? ਵੈਸੇ ਤਾਂ 15 ਦਿਨਾਂ ਸ਼ੁਰੂ ਅਸਰ ਕਰਦੀ ਜੀ ਹੈ ਦਵਾਈ, 15 ਦਿਨਾਂ 'ਚ ਅਸਰ ਸ਼ੁਰੂ ਕਰਦੀ ਹੈ, ਉਦੋਂ ਬਾਅਦ ਮਰੀਜ਼ ਆਪ ਹੀ ਦੱਸਣ ਲੱਗ ਪੈਂਦਾ, ਮਰੀਜ਼ ਦੇ ਘਰ ਦੇ ਦੱਸਣ ਲੱਗ ਪੈਂਦੇ, ਭਾਈ ਰੋਟੀ ਖਾਣ ਲੱਗ ਪਿਆ, ਉੱਠਣ ਬੈਠਣ ਲੱਗ ਪਿਆ, ਹੋਰ ਮਾੜਾ ਮੋਟਾ ਗੱਲਾਂ ਵਿੱਚ ਬੜਾ ਫਰਕ ਪੈ ਗਿਆ। ਅੱਛਾ, ਕਹਿੰਦੇ ਚੀਨੀ ਬਿਲਕੁਲ ਨਹੀਂ ਲੈਣੀ ਚਾਹੀਦੀ? ਚੀਨੀ ਤਾਂ ਬਹੁਤ ਕੈਂਸਰ ਦਾ ਨੁਕਸਾਨ ਕਰਦੀ ਹੈ ਜੀ, ਬਿਲਕੁਲ ਮੈਂ ਆਪਦੇ ਉੱਤੇ ਵਾਪਰੀਆਂ ਗੱਲਾਂ ਕਰ ਰਿਹਾ ਜੀ, ਚੀਨੀ ਬਹੁਤ ਨੁਕਸਾਨ ਕਰਦੀ, ਹਰੇਕ ਬੰਦੇ ਜਿਹੜਾ ਦਵਾਈ ਲੈਣ ਦਾ ਅਸੀਂ ਬੇਨਤੀ ਕਰਦੇ ਹਾਂ ਵੀਰਾ, ਚੰਗਾ ਗੁੜ ਦੀ ਚਾਹ ਪੀ ਲੈ, ਚੀਨੀ ਛੱਡ ਦੇ। ਅੱਛਾ, ਚੀਨੀ ਨੁਕਸਾਨ ਪਹੁੰਚਾ। ਇਨਸਾਨ ਦੇ ਸਰੀਰ ਨੂੰ ਜਦੋਂ ਲਾ ਇਲਾਜ ਭਿਆਨਕ ਬਿਮਾਰੀਆਂ ਘੇਰ ਲੈਂਦੀਆਂ ਹਨ ਤਾਂ ਸੱਚ ਜਾਣਿਓ ਉਹ ਬਿਮਾਰ, ਉਹ ਪੀੜਿਤ ਅਤੇ ਉਸਦੇ ਪੂਰੇ ਪਰਿਵਾਰ ਦੀ ਬਹੁਤ ਦੁੱਖ ਦੀ ਹੈ ਆਤਮਾ ਜੀ, ਪਰ ਆਪਣੇ ਅੰਦਰ ਹਿੰਮਤ ਰੱਖੋ, ਜਜ਼ਬਾ ਰੱਖੋ ਕਿ ਤੁਸੀਂ ਠੀਕ ਹੋ ਜਾਓਗੇ, ਕਿਉਂਕਿ ਉਹ ਪਰਮਾਤਮਾ ਤੁਹਾਡੇ ਦੁੱਖਾਂ ਦਾ ਕਰਦਾ ਹੈ ਖਾਤਮਾ ਜੀ, ਤੁਹਾਡੇ ਦੁੱਖਾਂ ਦਾ ਕਰਦਾ ਹੈ ਖਾਤਮਾ ਜੀ। ਵੀ 32 ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ, ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਦੋਸਤੋ, ਭਿਆਨਕ ਲਾ ਇਲਾਜ ਬਿਮਾਰੀ ਦੀ ਗੱਲ ਕੀਤੀ ਹੈ ਔਰ ਜਦੋਂ ਅਸੀਂ ਲਾ ਇਲਾਜ ਬਿਮਾਰੀਆਂ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਦਿਮਾਗ ਵਿੱਚ ਇੱਕ ਬਿਮਾਰੀ ਦਾ ਨਾਮ ਆਉਂਦਾ ਹੈ, ਜਿਸ ਬਿਮਾਰੀ ਬਾਰੇ ਲੋਕ ਇਹ ਕਹਿੰਦੇ ਉਹਦਾ ਨਾਮ ਤਾਂ ਕੀ ਲੈਣਾ, ਨਾਮ ਸੁਣਨਾ ਵੀ ਬਹੁਤ ਭੈੜਾ, ਉਹ ਬਿਮਾਰੀ ਹੈ ਕੈਂਸਰ ਦੀ ਬਿਮਾਰੀ। ਲੋਕਾਂ ਨੇ ਇਸ ਬਿਮਾਰੀ ਨੂੰ ਹਊਆ ਬਣਾਇਆ ਹੋਇਆ ਔਰ ਜ਼ਿਆਦਾ ਡਰਨ ਕਰਕੇ ਬਹੁਤ ਸਾਰੇ ਲੋਕ ਜਿਹੜੇ ਆ ਜ਼ਿੰਦਗੀ ਦੇ ਸੰਘਰਸ਼ ਤੋਂ ਹਾਰ ਜਾਂਦੇ ਆ ਔਰ ਇਸ ਦੁਨੀਆਂ ਨੂੰ ਅਲਵਿਦਾ ਕਹਿ ਜਾਂਦੇ ਆ। ਪਰ ਤੁਹਾਨੂੰ ਜਾਣਕਾਰੀ ਦੇ ਦਈਏ, ਇਸ ਸਮੇਂ ਅਸੀਂ ਮੌਜੂਦ ਹਾਂ ਜੀ ਪਿੰਡ ਸ਼ਿਮਰੇਵਾਲਾ ਡਿਸਟ੍ਰਿਕਟ ਫਰੀਦਕੋਟ ਵਿਖੇ ਔਰ ਸਾਡੇ ਨਾਲ ਬਰਾੜ ਸਾਹਿਬ ਮੌਜੂਦ ਨੇ, ਇਹਨਾਂ ਦੀ ਜ਼ਿੰਦਗੀ ਦੀ ਆਪਣੀ ਵੀ ਇੱਕ ਹੱਡ ਬੀਤੀ ਹੈ ਕੈਂਸਰ ਦੀ ਇਸ ਭਿਆਨਕ ਬਿਮਾਰੀ ਨੂੰ ਲੈ ਕੇ, ਬਹੁਤ ਸਾਰੇ ਸਵਾਲ ਇਹਨਾਂ ਤੋਂ ਜਾਣਾਂਗੇ। ਪਰ ਨਾਲ ਦੀ ਨਾਲ ਇੱਕ ਚੰਗੀ ਗੱਲ ਇਹ ਵੀ ਹੈ ਜਿਸ ਕਰਕੇ ਅਸੀਂ ਨਵਾਂ ਸ਼ਹਿਰ ਤੋਂ ਚੱਲ ਕੇ ਬਾਰਡਰ ਏਰੀਏ ਤੱਕ ਇੱਥੇ ਪਹੁੰਚੇ ਹਾਂ, ਫਰੀਦਕੋਟ ਤੱਕ ਪਹੁੰਚੇ ਹਾਂ, ਪਿੰਡ ਸ਼ਿਮਰੇਵਾਲਾ ਵਿਖੇ ਪਹੁੰਚੇ, ਕਿਉਂਕਿ ਜਿਹੜੀ ਇਹ ਭਿਆਨਕ ਬਿਮਾਰੀ ਆ, ਲਾ ਇਲਾਜ ਬਿਮਾਰੀ ਆ,
जिस दा नाम सुन के ही लोगों के रोंगटे खड़े हो जाते हैं, पसीने आने लग पैंदे, लोकी कहिंदे कि इस बीमारी बारे चर्चा ना ही करिए तां बेहतर है। उस बीमारी का इन्होंने इलाज लभ्या है और लोगों नूं एक तरीके फ्री, वो फ्री भी दवाई किवें मिलदी वो भी समझावांगे, पर पहलां असीं अंकल जी का स्वागत कर लैने आ और फिर सवाल लवांगे ते पूरी जानकारी देवांगे कि किवें जिहड़े पीड़ित लोग ने, जिहड़े बीमार लोग ने, जिहड़े रोगी ने, जिहड़े कैंसर की बीमारी में फस जाते हैं, ग्रस्त हो जाते हैं, बीमारी उन्होंने घेर लें, उन्होंने तो किमें बड़े सौखे ढंग इलाज हो सकता। बहुत निघा स्वागत है अंकल जी। जी अच्छा अंकल जी, असी बीमारी की गल कर रहे थे कैंसर की। जी जी, बड़ी तेजी बड़ी रफ्तार बीमारी जी लोगों अपनी चपेट में लै रही है, लोगों को घेर रही है। हुण साडे एरिए दुआबे एरिए भी बहुत सारे लोग पिंड पिंड जे इस बीमारी का पीड़ित हो रहे हैं। दरख्त कटते हैं, जहरीलियां दवाइयां दा सेवन करते हैं, जहरीलियां दवाइयां नूं वरतदे हैं असीं, कोई अपना जानवर नहीं छड्डिया, कोई होर पशु पंछी नहीं छड्डिया, जिन्ना भी नुकसान हो सकता कुदरत दा करते हैं। इस करके असीं जिहड़ा कि मैनूं आप नूं अज तों 9 साल पहलां कैंसर सीगा, ਜਿਹੜਾ ਕਿ ਬਹੁਤ ਹੀ ਮਾੜੀ ਕੰਡੀਸ਼ਨ ਸੀ, ਜਿਵੇਂ ਨੂੰ ਆਪਾਂ ਕਹਿੰਦੇ ਆ ਚਮਚਿਆਂ ਨਾਲ ਮੂੰਹ 'ਚ ਪਾਣੀ ਪੈਂਦਾ। ਅੱਛਾ, ਤੁਹਾਡੀ ਇੱਕ ਕੰਡੀਸ਼ਨ ਹੋ ਗਈ ਸੀ? ਹਾਂਜੀ, ਇੱਥੋਂ ਹੀ ਹੋ ਗਈ ਇਸ ਕੰਡੀਸ਼ਨ। ਉੱਠਿਆ ਬੈਠਿਆ ਨਹੀਂ ਜਾਂਦਾ ਸੀਗਾ, ਮੈਂ ਬਠਿੰਡੇ ਦਾਖਲ ਸੀਗਾ, ਉਸ ਤੋਂ ਮਗਰੋਂ ਮੈਂ 2.5-3 ਸਾਲ ਇਸਦਾ ਇਲਾਜ ਕਰਾ ਦਿੰਦਾ। ਇਲਾਜ ਕਰਾਉਣਾ ਮੇਰੇ ਵੱਸ ਦੇ ਬਾਹਰ ਸੀਗਾ, ਇੰਨਾ ਜ਼ਿਆਦਾ ਉੱਚਾ ਵੱਡਾ ਖਰਚਾ ਸੀਗਾ। ਫਿਰ ਕਿਵੇਂ ਨਾ ਕਿਵੇਂ ਕਰਕੇ ਇੱਕ ਕੈਨੇਡਾ ਤੋਂ ਮਦਦ ਮਿਲੀ ਭਾਈ ਸਾਹਿਬ ਦੀ, ਉਹਨਾਂ ਨੇ ਦਵਾਈ ਬਾਰੇ ਦੱਸਿਆ। ਹੁਣ ਇਹ 2 ਥਾਵਾਂ ਤੋਂ ਨਹੀਂ, 3 ਥਾਵਾਂ ਤੋਂ ਇਕੱਠੀ ਕਰਨੀ ਪੈਂਦੀ ਹੈ। ਇੱਕ ਸਾਨੂੰ ਮਿਲਦੀ ਹੈ ਨੇਪਾਲ ਦੇ ਨਾਲ, ਉੱਤਰਾਖੰਡ ਦੇ ਵਿੱਚੋਂ ਇੱਕ, ਅਸਾਮ ਦੇ ਵਿੱਚੋਂ ਅਤੇ ਇੱਕ ਨਗੌਰ ਰਾਜਸਥਾਨ ਦੇ ਵਿੱਚੋਂ। ਤਿੰਨਾਂ ਨੂੰ ਦਵਾਈਆਂ ਨੂੰ ਲਿਆ ਕੇ ਬੜੀ ਮਤਲਬ ਤਰੀਕੇ ਨਾਲ 15-10 ਦਿਨ ਲਾ ਕੇ। ਤੁਹਾਨੂੰ ਪੂਰੀ ਨੌਲੇਜ ਹੈ ਬੂਟੀਆਂ ਬਾਰੇ? ਹਾਂਜੀ ਹਾਂਜੀ ਹਾਂਜੀ, ਵੈਸੇ ਵੀ ਮੈਨੂੰ ਨਾ, ਮੈਂ ਸ਼ੁਰੂ ਤੋਂ ਬਚਪਨ ਤੋਂ ਵੀ ਦਵਾਈ ਵਾਲੀਆਂ ਬੂਟੀਆਂ ਬਾਰੇ ਸਾਰੀਆਂ ਬਾਰੇ ਬਹੁਤ ਚੰਗੀ ਤਰ੍ਹਾਂ ਜਾਣਦਾ। ਬੜੇ ਨੁਸਖੇ ਹੋਰ ਵੀ ਮੈਨੂੰ ਆਉਂਦੇ ਰਹਿੰਦੇ ਆ, ਜਿਵੇਂ ਕਿਉਂਕਿ ਹਰੇਕ ਬੂਟੀ ਦੇ ਵਿੱਚ ਕੋਈ ਨਾ ਕੋਈ ਗੁਣ ਛੁਪਿਆ ਅਤੇ ਮੇਰਾ ਬੂਟੀਆਂ ਨਾਲ ਕੁਦਰਤ ਨਾਲ ਬਹੁਤ ਪਿਆਰ ਹੈ। ਡਾਕਟਰ ਸਾਹਿਬ ਇੱਕ ਗੱਲ ਸਮਝਾਈਏ, ਕਿਉਂਕਿ ਚਲੋ ਅਸੀਂ ਤੁਹਾਨੂੰ 30 ਸਾਲ ਤੋਂ ਜਾਣਦੇ ਹਾਂ। ਜੀ ਜੀ, ਆਮ ਜਨਤਾ ਨੂੰ ਵੀ ਦੱਸਣਾ ਚਾਹੁੰਦੇ, ਕਿਉਂਕਿ ਕਈ ਵੇਲੇ ਥੱਲੇ ਕਮੈਂਟ ਆ ਜਾਂਦਾ ਹੈ ਜਾਂ ਕੋਈ ਲੋਕ ਜਿਹੜੇ ਪੀੜਿਤ ਹੁੰਦੇ ਉਹ ਵੈਸੇ ਮੈਂਟਲੀ ਸਟ੍ਰੈਸ ਵੀ ਉਹਨਾਂ ਨੂੰ ਹੁੰਦਾ ਹੈ, ਤਾਂ ਉਹ ਵੀ ਜਾਣਨਾ ਚਾਹੁੰਦੇ ਕਿ ਦਵਾਈ ਕਿਹਦੇ ਕਿਹਦੇ 'ਤੇ ਅਸਰ ਕੀਤੀ। ਤਾਂ ਵੱਡੀ ਐਗਜ਼ਾਮਪਲ ਤਾਂ ਬਰਾੜ ਸਾਹਿਬ ਖੁਦ ਆਪ ਨੇ, ਖੁਦ ਆਪ ਖੜੇ ਆ ਜੀ, ਖੁਦ ਆਪ ਖੜੇ ਨੇ, ਕਿਉਂਕਿ 9 ਸਾਲ ਪਹਿਲਾਂ ਇਹ ਇਸ ਬਿਮਾਰੀ ਜਿਹੜੀ ਇਹਨਾਂ ਨੂੰ ਆਪਣੀ ਚਪੇਟ ਵਿੱਚ ਲੈ ਲੈਂਦੀ ਹੈ। ਅੱਛਾ ਬਰਾੜ ਸਾਹਿਬ, ਉਦੋਂ ਤੁਹਾਡੀ ਕਿੰਨਵੀਂ ਸਟੇਜ ਸੀ ਜਦੋਂ ਤੁਸੀਂ ਇਸ ਬਿਮਾਰੀ? ਮੇਰੀ 4th ਸਟੇਜ ਸੀ ਜਦੋਂ ਇਹ ਮੇਰਾ ਸੈਂਪਲ ਭੇਜਿਆ ਸੀ ਦਿੱਲੀ ਵਾਪਸ ਆਇਆ। ਅੱਛਾ ਜੀ, 4th ਸਟੇਜ ਸੀ ਤੇ 90% ਕਵਰ ਕਰ ਚੁੱਕਿਆ ਸੀਗਾ। ਅੱਛਾ, 90% ਕਵਰ ਕਰ ਚੁੱਕਿਆ। ਫਿਰ ਡਾਕਟਰਾਂ ਨੇ ਕੀ ਕਿਹਾ ਸੀ ਤੁਹਾਨੂੰ? ਡਾਕਟਰ ਨੇ ਕਿਹਾ ਸੀ ਵੀ ਮਤਲਬ ਮਹਿਮਾਨ ਹੈ। ਅੱਛਾ, ਮਹਿਮਾਨ ਹੈ? ਹਾਂਜੀ ਹਾਂ, ਆਪਦੇ ਬੱਚੇ ਬੁੱਚੇ ਬਾਹਰੋਂ ਆਏ ਤੇ ਕਾਗਜ਼ੀ ਕਾਰਵਾਈ ਕੋਈ ਕਰਨੀ ਕਰ ਲਓ, ਜੇ ਕੋਈ ਹੋਰ ਕੋਈ ਮਤਲਬ ਜਿਵੇਂ ਕੋਈ ਜ਼ਮੀਨ ਦਾ ਕਾਗਜ਼ ਪੱਤਰ ਤਿਆਰ ਕਰਨੇ ਕਰ ਲਓ। ਅਤੇ ਉਸ ਕਰਕੇ ਮਹਾਰਾਜ ਨੇ ਦਿੱਤੀ ਮਦਦ ਦਿੱਤੀ, ਪਰ 25 ਦਿਨਾਂ ਬਾਅਦ ਮੈਨੂੰ ਥੋੜ੍ਹਾ ਫਰਕ ਹੋਣ ਲੱਗ ਪਿਆ। ਉਸ ਤੋਂ ਬਾਅਦ ਇਸੇ ਦਵਾਈ ਨਾਲ? ਨਹੀਂ, ਇਸੇ ਨਾਲ ਨਹੀਂ, ਉਦੋਂ ਇਹ ਦਵਾਈ ਨਹੀਂ ਮਿਲੀ ਸੀ। ਅੱਛਾ, ਉਦੋਂ ਐਲੋਪੈਥੀ ਦਵਾਈ ਨਾਲ ਫਰਕ ਪੈਣ ਲੱਗਿਆ। ਇਹ ਫਿਰ ਉਦੋਂ ਬਾਅਦ 'ਚ ਮਿਲੀ ਮੈਨੂੰ ਕੁਛ ਚਿਰ ਬਾਅਦ ਦੇ ਵਿੱਚ, ਜਦੋਂ ਇਹ ਦਵਾਈ ਸ਼ੁਰੂ ਕੀਤੀ ਤਾਂ ਉਸਨੇ ਤਾਂ ਫਿਰ ਰੰਗ ਹੀ ਵੱਖਰਿਆ ਬਚਾ ਤੇ, ਮੈਨੂੰ ਤਾਂ ਬਚਾਇਆ ਨਾਲ 500-600 ਬੰਦਾ ਹੋਰ ਬਚਾਤਾ। ਜੀ ਜੀ ਜੀ। ਅੱਛਾ, ਮੈਂ ਆਡੀਅੰਸ ਤੱਕ ਗੱਲ ਪਹੁੰਚਾ ਦੇਵਾਂ ਕਿ ਬਰਾੜ ਸਾਹਿਬ 9 ਸਾਲ ਪਹਿਲਾਂ ਇਸ ਬਿਮਾਰੀ ਦੀ ਪੂਰੀ ਚਪੇਟ ਵਿੱਚ ਆ ਗਏ ਸੀਗੇ, ਜੂਝ ਰਹੇ ਸੀਗੇ, 90% ਜਿਹੜੀ ਬਾਡੀ ਇਹਨਾਂ ਦੀ ਗ੍ਰਸਤ ਹੋ ਚੁੱਕੀ ਸੀਗੀ, ਇਸ ਗੰਭੀਰ ਬਿਮਾਰੀ ਨੇ ਘੇਰ ਲਿਆ ਸੀਗਾ। ਉਸ ਸਮੇਂ ਜਦੋਂ ਬੰਦਾ ਢੇਰ ਹੀ ਢਾ ਦਿੰਦਾ, ਜਦੋਂ ਬੰਦਾ ਹੌਸਲਾ ਗਵਾ ਦਿੰਦਾ, ਬਰਾੜ ਸਾਹਿਬ ਨੇ ਹਿੰਮਤ ਦਿਖਾਈ, ਜਜ਼ਬਾ ਦਿਖਾਇਆ, ਜੋਸ਼ ਦਿਖਾਇਆ ਕਿ ਮੈਂ ਮੁੜ ਤੋਂ ਠੀਕ ਹੋਣਾ, ਔਰ ਵਾਹਿਗੁਰੂ ਨੇ ਬਖਸ਼ਿਸ਼ ਵੀ ਕੀਤੀ, ਤਾਂ ਅੱਜ ਸਾਡੇ ਸਾਹਮਣੇ ਖੜ੍ਹੇ ਆ। ਔਰ ਇਹ ਦਵਾਈ ਜਿਹੜੀ ਇਹਨਾਂ ਕੋਲ ਆ, ਜੋ ਬਰਾੜ ਸਾਹਿਬ ਇੱਕ ਸੇਵਾ ਦੇ ਤੌਰ ਤੇ ਆਪਣੀ ਡਿਊਟੀ ਨਿਭਾਉਂਦੇ ਆ, ਇਹੀ ਦਵਾਈ ਨੇ? ਜੀ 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 ਹਾਂ। ਤੇ ਇਹ ਦਵਾਈ ਦੇ ਨਾਲ ਤਕਰੀਬਨ 3 ਕਿਸਮ ਦੀ ਹੈ ਜੀ, 3 ਕਿਸਮ ਦੀ ਹੈ, ਜਿੰਨੀ ਕੁ ਇਨਫੋਰਮੇਸ਼ਨ ਅਸੀਂ ਇਕੱਠੀ ਕਰ ਪਾਏ, ਜਿਹਦੇ ਕਰਕੇ ਸਪੈਸ਼ਲੀ ਅਸੀਂ 200-250 ਕਿਲੋਮੀਟਰ ਟਰੈਵਲ ਕਰਕੇ ਆਏ ਹਾਂ। ਇਹ ਦਵਾਈ ਹੈ ਜੀ, ਤਕਰੀਬਨ 650-650 ਜਿਹੜੇ ਪੀੜਿਤ ਨੇ, ਰੋਗੀ ਨੇ, ਉਹ ਇਹ ਦਵਾਈ ਲਿਜਾ ਚੁੱਕੇ ਇੱਥੋਂ, ਔਰ ਬਹੁਤ ਸਾਰੇ 99% ਅਸੀਂ ਕਹੀਏ ਤਾਂ ਲੋਕ ਜਿਹੜੇ ਆ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਮੁੜ ਕੇ ਤੰਦਰੁਸਤ ਹੋ ਚੁੱਕੀ ਹੈ। ਬਰਾੜ ਸਾਹਿਬ, ਕਿੰਨੀ ਕੁ ਮਹਿੰਗੀ ਪੈ ਜਾਂਦੀ ਇਹ? ਕਿਉਂਕਿ ਮੇਰੇ ਸੁਣਨ ਵਿੱਚ ਇਹ ਆਇਆ ਸੀਗਾ ਕਿ ਇੱਕ ਤਰੀਕੇ ਫ੍ਰੀ ਹੈ, ਉਹ ਫ੍ਰੀ ਕਿਵੇਂ? ਅਸੀਂ ਉਹ ਵੀ ਸਮਝਾਵਾਂਗੇ। ਫ੍ਰੀ ਇਸ ਤਰ੍ਹਾਂ ਹੈ ਜੀ, ਇਹ ਜਿੰਨਾ ਕੁ ਇਹਦੇ ਖਰਚਾ ਆਉਂਦਾ ਅਸੀਂ ਉਹਨਾਂ ਕੁ ਪੈਸੇ ਲੈਂਦੇ ਹਾਂ। ਠੀਕ ਹੈ ਜੀ। ਹਾਂਜੀ, ਕਿਤੇ ਸਾਨੂੰ ਦਿਹਾੜੀ ਦੇ ਵਿੱਚ 1-2 ਬੰਦੇ, 3 ਵੀ ਕਦੇ ਆ ਜਾਂਦੇ ਆ ਜਿਹੜੇ ਕਿ ਜਿਹਨਾਂ ਕੋਲ ਕੋਈ ਪੈਸਾ ਨਹੀਂ ਹੁੰਦਾ,
ਉਹਨਾਂ ਦਵਾਈ ਫ੍ਰੀ ਦਿੰਨੇ ਆ ਹਾਂ ਲੋੜਵੰਦ ਨੂੰ ਮਤਲਬ ਹਾਂਜੀ ਦਵਾਈ ਫ੍ਰੀ ਦਿੰਨੇ ਉਹਨਾਂ ਨੂੰ ਪਰ ਵਿੱਚ ਸਾਨੂੰ ਇਹ ਵੀ ਹੈ ਕਿ ਮਦਦ ਕਰਨ ਵਾਲਾ ਕੋਈ ਭੈਣ ਭਰਾ ਇਹੋ ਜਿਹਾ ਹੁੰਦਾ ਜਿਹੜਾ ਰਾਜੀ ਹੋਣ ਤੋਂ ਬਾਅਦ ਸਾਨੂੰ ਮਦਦ ਕਰ ਦਿੰਦਾ ਹੋਰ ਪੈਸੇ ਦੇ ਜਾਂਦਾ ਮਤਲਬ ਮੈਂ ਗੱਲ ਸਮਝ ਗਿਆ ਉਹਨਾਂ ਤੱਕ ਅੱਪੜਦੀ ਕਰਦੇ ਆ ਬਰਾੜ ਸਾਹਿਬ ਬੜੇ ਸਤਿਕਾਰਯੋਗ ਨੇ ਜਿਵੇਂ ਪਹਿਲਾਂ ਕਿਹਾ ਕਿ ਸਾਡੀ ਪਰਿਵਾਰਕ ਸਾਂਝ ਵੀ ਆ 30 ਸਾਲ ਤੋਂ ਅਸੀਂ ਜਾਣਦੇ ਆ ਨੇਚਰ ਦੀ ਗੱਲ ਇਹ ਆ ਕਿ ਆਪ ਮੌਤ ਦੇ ਮੂੰਹ ਵਿੱਚੋਂ ਨਿਕਲੇ ਆ ਇੱਕ ਸਮੇਂ ਜਦ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ ਕਿ ਤੁਸੀਂ ਹੁਣ ਜਾ ਕੇ ਸੇਵਾ ਕਰ ਲਓ ਪਰਿਵਾਰ ਨੂੰ ਕਹਿ ਤਾ ਸੀ ਉਸ ਤੋਂ ਬਾਅਦ ਅੱਜ ਸਾਡੇ ਵਿਚਕਾਰ ਖੜੇ ਆ ਮਨੋਰਥ ਮਨਸ਼ਾ ਇੱਛਾ ਇਹੀ ਹੈ ਕਿ ਜੇ ਮੈਂ ਠੀਕ ਹੋਇਆਂ ਤਾਂ ਬਾਕੀ ਹੋਰ ਵੀ ਠੀਕ ਹੋਣ ਜਿਹੜੀ ਜੜੀ ਬੂਟੀ ਦਾ ਗਿਆਨ ਇਹਨਾਂ ਨੂੰ ਹੈ ਉਸ ਦਾ ਲਾਭ ਕੋਈ ਹੋਰ ਵੀ ਪ੍ਰਾਪਤ ਕਰ ਸਕੇ ਪੈਸੇ ਕਮਾਉਣਾ ਪ੍ਰੋਫਿਟ ਕਮਾਉਣਾ ਇਹਨਾਂ ਦੀ ਮਨਸ਼ਾ ਨਹੀਂ ਹੈ ਹੁਣ ਇਹ ਫ੍ਰੀ ਕਿਵੇਂ ਆ ਫ੍ਰੀ ਇਸ ਤਰੀਕੇ ਕਿਉਂਕਿ ਰਾਜਸਥਾਨ ਜਾਂਦੇ ਆ ਘਰ ਵਰਕਰ ਵੀ ਰੱਖੇ ਹੋਏ ਆ ਜਿਹੜੇ ਜੜੀ ਬੂਟੀ ਨੂੰ ਤਿਆਰ ਕਰਦੇ ਆ ਤਾਂ ਸਿਰਫ ਖਰਚਾ ਹੀ ਲਿਆ ਜਾਂਦਾ ਨੋ ਪ੍ਰੋਫਿਟ ਨੋ ਲੋਸ 'ਤੇ ਜਿਹੜੀ ਦਵਾਈ ਦਿੱਤੀ ਜਾਂਦੀ ਹੈ ਪਰ ਨਾਲ ਦੀ ਨਾਲ ਪਿੱਛੇ 'ਚ ਜਿਹੜੀ ਚਰਚਾ ਬਣ ਗਈ ਸੀ ਕਿ ਦਵਾਈ ਫ੍ਰੀ 'ਚ ਹੈ ਉਹ ਫ੍ਰੀ 'ਚ ਕਿਵੇਂ ਕਿਉਂਕਿ ਅੰਕਲ ਉਹ ਸਿਚੁਏਸ਼ਨ ਜਿਹੜੀ ਸਮਝਾਉਂਦੀ ਸੀ ਕਿ ਕੋਈ ਆਇਆ ਸੀ ਕੋਈ ਆਦਮੀ ਵੀਲਚੇਅਰ 'ਤੇ ਆਇਆ ਸੀ ਜਾਂ ਬੜੇ ਸਤਿਕਾਰਯੋਗ ਸੱਜਣ ਸੀਗੇ ਉਹ 2 ਮਹੀਨਿਆਂ ਦੀ ਦਵਾਈ ਲੈ ਗਏ ਅਤੇ 1.5 ਮਹੀਨੇ ਬਾਅਦ ਉਹ ਆਪਦੀ ਗੱਡੀ ਖੁਦ ਚਲਾ ਕੇ ਲੈ ਕੇ ਆਏ ਅਤੇ ਸਾਨੂੰ ਵੱਡਾ ਗੱਫਾ ਦੇ ਗਏ ਆਹਦੇ ਜੀ ਬਰਾੜ ਸਾਹਿਬ ਇਹ ਦਵਾਈ ਤੁਸੀਂ ਫ੍ਰੀ ਦਿਓ ਜਿੰਨਾ ਚਿਰ 2.5-3 ਮਹੀਨੇ ਉਹਦੇ ਪੈਸੇ ਚੱਲਦੇ ਰਹੇ ਉਹ ਆਪਣੇ ਦੇਸ਼ ਦੇ ਨਹੀਂ ਬਾਹਰ ਦੇ ਬੰਦੇ ਸੀਗੇ ਉਹਨਾਂ ਦਾ ਤਕੜਾ ਬੇਜੁਰਮ ਕਾਰੋਬਾਰ ਸੀਗਾ ਠੀਕ ਹੈ 2.5-3 ਮਹੀਨੇ ਜਿੰਨਾ ਚਿਰ ਉਹਨਾਂ ਦੇ ਪੈਸੇ ਚੱਲਦੇ ਰਹੇ ਅਸੀਂ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਲਿਖ ਕੇ ਰੱਖਿਆ ਅਤੇ ਉਹ ਦਵਾਈ ਅਸੀਂ ਫ੍ਰੀ ਦਿੰਦੇ ਰਹੇ ਹਾਂ ਉਹਨਾਂ ਚਿਰ ਕਿਸੇ ਤੋਂ ਪੈਸਾ ਨਹੀਂ ਲਿਆ ਉਸ ਤੋਂ ਮਗਰੋਂ ਹੁਣ ਵੀ ਅਸੀਂ ਉਹਨੇ ਕੀ ਲੈਂਦੇ ਹਾਂ ਜਿੰਨਾ ਮਤਲਬ ਸਾਡਾ ਖਰਚਾ ਹੈ ਤਾਂ ਟੈਕਨੀਕਲ ਅਸੀਂ ਸਮਝੀਏ ਕਿ ਇੱਕ ਵਿਅਕਤੀ ਜੋ ਵੀਲਚੇਅਰ 'ਤੇ ਆਇਆ ਹਾਲਾਤ ਬਹੁਤ ਮਾੜੇ ਸੀ 1.5 ਮਹੀਨੇ 'ਚ ਉਹ ਰਾਜੀ ਹੋ ਜਾਂਦਾ ਹੈ ਚੜ੍ਹਦੀ ਕਲਾ 'ਚ ਆ ਜਾਂਦਾ ਹੈ ਅਤੇ ਉਹ ਬਰਾੜ ਸਾਹਿਬ ਨੂੰ ਆ ਕੇ ਕਹਿੰਦਾ ਕਿ ਤੁਸੀਂ ਆ ਪੈਸੇ ਰੱਖੋ ਸੇਵਾ ਰੱਖੋ ਔਰ ਲੋਕਾਂ ਤੱਕ ਦਵਾਈ ਪਹੁੰਚਾਓ ਜਿੰਨੀ ਵੱਧ ਤੋਂ ਵੱਧ ਪਹੁੰਚਦੀ ਉਨੀ ਪਹੁੰਚਾਓ ਅਤੇ ਬਰਾੜ ਸਾਹਿਬ ਪੂਰੀ ਲਗਨ ਨਾਲ ਪੂਰੇ ਦ੍ਰਿੜ ਨਿਸ਼ਚੇ ਨਾਲ 2.5 ਮਹੀਨੇ ਉਸੇ ਪੈਸੇ ਨਾਲ ਲੋਕਾਂ ਤੱਕ ਦਵਾਈ ਜਿਹੜੀ ਹੈ ਫ੍ਰੀ ਪਹੁੰਚਾਉਂਦੇ ਕਿਉਂਕਿ ਮੈਂ ਪਹਿਲਾਂ ਹੀ ਦੱਸ ਦਿੱਤਾ ਨੋ ਪ੍ਰੋਫਿਟ ਨੋ ਲੋਸ ਹਾਲਾਂਕਿ ਇਹਨਾਂ ਦਾ ਖਰਚਾ ਹੁੰਦਾ ਹੋਏਗਾ ਉਹ ਇੰਨਾ ਕਾਊਂਟ ਨਹੀਂ ਕਰਦੇ ਪਰ ਮੇਨ ਇੱਛਾ ਮੇਨ ਮਨਸ਼ਾ ਮੇਨ ਜਿਹੜੀ ਨੇਚਾ ਆ ਉਹ ਇਹੀ ਹੈ ਕਿ ਦਵਾਈ ਰੋਗੀਆਂ ਤੱਕ ਪਹੁੰਚੇ ਔਰ ਰੋਗੀ ਜਿਹੜੇ ਆ ਉਹ ਤੰਦਰੁਸਤ ਹੋ ਜਾਣ ਬਰਾੜ ਸਾਹਿਬ ਜਦੋਂ ਕੋਈ ਦਵਾਈ ਲੈਣ ਆਉਂਦਾ ਸਪੋਜ਼ ਉਹ ਐਲੋਪੈਥੀ ਦੀ ਦਵਾਈ ਲੈ ਰਿਹਾ ਆਲਰੇਡੀ ਤਾਂ ਉਹ ਇਸ ਦਵਾਈ ਨੂੰ ਕੰਟੀਨਿਊ ਕਰ ਸਕਦਾ ਕਿ ਤੁਸੀਂ ਐਲੋਪੈਥੀ ਬਿਲਕੁਲ ਇਹ ਤਾਂ ਦੇਸੀ ਦਵਾਈ ਹੈ ਤਾਂ ਕੋਈ ਇਹਦਾ ਸਾਈਡ ਇਫੈਕਟ ਨਹੀਂ ਕੋਈ ਹੋਰ ਕੋਈ ਕਿਸੇ ਦਾ ਪ੍ਰੋਬਲਮ ਹੈ ਨਹੀਂ 3 ਬੂਟੀਆਂ ਮਿਕਸ ਕੀਤੀਆਂ ਕੋਈ ਤਿਲਕ ਨਹੀਂ ਉਹਦੇ ਨਾਲ ਉਹ ਘੰਟਾ ਅੱਗਾ ਪਿੱਛਾ ਕਰਕੇ ਕੋਈ ਵੀ ਬੰਦਾ ਲੈ ਸਕਦਾ ਐਲੋਪੈਥੀ ਐਲੋਪੈਥੀ ਇਹ ਦਵਾਈਆਂ ਵੀ ਬਹੁਤ ਆਰਾਮ ਕਰਦੀਆਂ ਇਹਦੇ ਨਾਂ ਨਹੀਂ ਕਹਿੰਦੇ ਮੈਂ ਬਹੁਤ ਆਰਾਮ ਕਰਦੀ ਹਾਂ ਤੁਸੀਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ ਨਾ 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 ਮਤਲਬ ਸਵਾਲ ਹੀ ਪੈਦਾ ਨਹੀਂ ਨਾ ਕਿਸੇ ਡਾਕਟਰ ਨੂੰ ਮਾੜਾ ਕਹਿ ਸਕਦਾ ਨਾ ਮੈਂ ਕਿਸੇ ਦਵਾਈ ਨੂੰ ਮਾੜਾ ਕਹਿ ਸਕਦਾ ਇਹ ਦਵਾਈ ਵੱਖਰੀ ਚੀਜ਼ 'ਤੇ ਉਹ ਵੱਖਰੀ ਚੀਜ਼ 'ਤੇ ਐਲੋਪੈਥੀ ਦਵਾਈ ਬਹੁਤ ਮਦਦ ਕਰਦੀ ਹੈ ਤੇ ਜੇ ਇਹਦੇ ਨਾਲ ਕੋਈ ਖਾਣੀ ਚਾਹਵੇ ਤਾਂ ਖਾਈ ਜਾਵੇ ਸਾਨੂੰ ਕੋਈ ਐਲੋਪੈਥੀ ਖਾਂਦੇ ਹੋਏ ਨਾਲ ਦੇ ਨਾਲ ਇਹ ਵੀ ਖਾ ਸਕਦੇ ਹਾਂ ਜਿਵੇਂ ਮੈਂ ਆਪਦੇ ਤੇ ਅਪਲਾਈ ਕੀਤਾ ਮੈਨੂੰ ਫਾਇਦਾ ਹੋਇਆ 10 ਭੈਣ ਭਰਾਵਾਂ ਤੇ ਹੋਰ ਦੇ ਅਪਲਾਈ ਕੀਤਾ ਉਹਨਾਂ ਨੂੰ ਫਾਇਦਾ ਹੋਇਆ 650 ਦੇ ਕਰੀਬ ਲੋਕੀ ਤੁਹਾਡੇ ਤੋਂ ਦਵਾਈ ਲਿਆ ਚੁੱਕੇ ਹਾਂਜੀ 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 ਔਰ ਬਹੁਤ ਰਾਜੀ ਹੋ ਚੁੱਕੇ ਬਿਲਕੁਲ ਬਿਲਕੁਲ ਜਿੰਨਾ ਵੀ ਰੱਬ ਤਾਂ ਜੇ ਕੋਈ ਬਣ ਨਹੀਂ ਸਕਦਾਗਾ ਜਿੱਥੇ ਵੀ ਬੰਦੇ ਨੇ ਰੱਬ ਨੇ ਰੱਖਣਾ ਉੱਥੇ ਰਹਿਣਾ ਜੇ ਕੋਈ ਦਵਾਈ ਖਾ ਕੇ ਵੀ ਬੰਦਾ ਨਹੀਂ ਬਚ ਸਕਿਆ ਤਾਂ ਉਹ ਰੱਬ ਦੀ ਲੀਲਾ ਉਹਦੇ ਵਿੱਚ ਅਸੀਂ ਆਪਦਾ ਨਹੀਂ ਕਹਿ ਉਹ ਮੇਰੀ ਆਫ ਕੈਮਰਾ ਗੱਲ ਹੋਈ ਸੀ ਬਰਾੜ ਸਾਹਿਬ ਦੇ ਬੇਟੇ ਨਾਲ ਗੱਲ ਹੋਈ ਸੀਗੀ ਕਹਿੰਦੇ ਜਿਹੜਾ 1-2% ਨੈਗੇਟਿਵ ਰਿਜ਼ਲਟ ਆਏ ਉਹਦਾ ਕਾਰਨ ਕੀ ਕਾਰਨ ਇਹ ਹੈ ਕਿ ਦੇਖੋ ਸੂਰਜ ਨੂੰ ਤਾਂ ਹੁਣ ਦੀਵਾ ਨਹੀਂ ਦਿਖਾਇਆ ਜਾ ਸਕਦਾ ਕਿਉਂਕਿ ਜੇ ਕੋਈ 4th ਸਟੇਜ 'ਤੇ ਆ ਉਹ 10-12 ਦਿਨ ਵੀ ਮੈਡੀਸਨ ਨਹੀਂ ਖਾ ਸਕਿਆ ਇੱਥੋਂ ਮੈਡੀਸਨ ਲਿਜਾਣ ਤੋਂ ਬਾਅਦ 4-5 ਦਿਨਾਂ ਬਾਅਦ ਹੀ ਵਾਹਿਗੁਰੂ ਦੀ ਮਰਜ਼ੀ ਕੁਛ ਹੋਰ ਸੀਗੀ ਸਮਾਂ ਨਹੀਂ ਮਿਲ ਸਕਿਆ ਤਾਂ ਉਹ ਵਿਅਕਤੀ ਜਿਹੜੇ ਆ ਉਹ ਰਾਜੀ ਨਹੀਂ ਹੋਏ ਲੇਕਿਨ ਜਿਹਨੇ 15-20 ਦਿਨ ਮੈਡੀਸਨ ਕੰਟੀਨਿਊ ਕਰ ਲਈ ਆ ਉਹਨਾਂ ਨੂੰ ਫਰਕ ਪੈਣਾ ਸ਼ੁਰੂ ਹੋ ਜਾਂਦਾ ਉਸ ਤੋਂ ਬਾਅਦ ਦਵਾਈ ਨੇ ਆਪਦੇ ਕੰਟਰੋਲ 'ਚ ਲੈ ਲਿਆ ਉਸ ਤੋਂ ਬਾਅਦ ਦਵਾਈ ਜਿਵੇਂ ਜਿਵੇਂ ਖਾਂਦੇ ਰਹਿੰਦੇ 3-5-6 ਮਹੀਨੇ ਦਵਾਈ ਖਾਣੀ ਪੈਂਦੀ ਹੈ ਬੰਦਾ ਬਿਲਕੁਲ ਨੌ ਹੋ ਜਾਂਦਾ ਹੈ ਚਲੋ ਬਰਾੜ ਸਾਹਿਬ ਜੇ ਆਪਾਂ ਘੱਟ ਸ਼ਬਦਾਂ 'ਚ ਕਹੀਏ ਤਾਂ ਦਵਾਈ ਕਿੰਨੀ ਦੇਰ 'ਚ ਅਸਰ ਸ਼ੁਰੂ ਕਰ ਦਿੰਦੀ ਹੈ ਵੈਸੇ ਤਾਂ 15 ਦਿਨਾਂ ਸ਼ੁਰੂ ਅਸਰ ਕਰਦੀ ਜੀ ਦਵਾਈ 15 ਦਿਨਾਂ 'ਚ ਅਸਰ ਸ਼ੁਰੂ ਕਰਦੀ ਹੈ ਉਦੋਂ ਬਾਅਦ ਮਰੀਜ਼ ਆਪ ਹੀ ਦੱਸਣ ਲੱਗ ਪੈਂਦਾ ਮਰੀਜ਼ ਦੇ ਘਰ ਦੇ ਦੱਸਣ ਲੱਗ ਪੈਂਦੇ ਭਾਈ ਰੋਟੀ ਖਾਣ ਲੱਗ ਪਿਆ ਉੱਠਣ ਬੈਠਣ ਲੱਗ ਪਿਆ ਹੋਰ ਮਾੜਾ ਮੋਟਾ ਗੱਲਾਂ ਵਿੱਚ ਬੜਾ ਫਰਕ ਪੈ ਗਿਆ ਅੱਛਾ ਮੂਡ ਨੂੰ ਵੀ ਤੁਛ ਵਧੀਆ ਕਰਦੀ ਕਿਉਂਕਿ ਜਿਹੜਾ ਬਿਮਾਰ ਹੁੰਦਾ ਬਿਮਾਰ ਬੰਦਾ ਨਾ ਉਹਦੇ ਵਿੱਚ ਇਹੀ ਹੁੰਦਾ ਕਿ ਬੰਦਾ ਸਾਰੀ ਦਿਹਾੜੀ ਸੁਸਤੀ 'ਚ ਪਿਆ ਰਹਿਣਾ ਲੜਾਈ ਝਗੜਾ ਕਰਨਾ ਚਿੜਚਿੜ ਕਰੀ ਜਾਣਾ ਖਿਜੀ ਜਾਣਾ ਨਿੱਕੀ ਨਿੱਕੀ ਗੱਲ 'ਤੇ ਇਹ ਤਾਂ ਜਦੋਂ ਆਪਣੇ ਆ ਵੀ ਬੰਦਾ ਸਹੀ ਹੋਣ ਲੱਗ ਪਏ ਤਾਂ ਮੂਡ ਸਹੀ ਹੋਣ ਹੀ ਲੱਗ ਪੈਂਦਾ ਰੱਬ ਦਾ ਸ਼ੁਕਰ ਕਰਦਾ ਉਹ ਵੀ ਭਾਈ ਸ਼ੁਕਰ ਆ ਕਿ ਮੈਨੂੰ ਅੱਗੇ ਨਾਲ ਫਾਇਦਾ ਹੋ ਰਿਹਾ ਕਿਉਂਕਿ ਬੰਦਾ ਬਿਮਾਰ ਹੁੰਦਾ ਫਿਰ ਜਦੋਂ ਉਹਦੀ ਕੋਈ ਖਬਰ ਲੈਣ ਆਉਂਦਾ ਉਹ ਵੀ ਕਹਿ ਦਿੰਦਾ ਕਿ ਹੁਣ ਥੋੜੇ ਦਿਨਾਂ ਦਾ ਮਹਿਮਾਨ ਹੈ ਕੋਈ ਆਖਰੀ ਇੱਛਾ ਬੰਦਾ ਵੈਸੇ ਹੀ ਡਾਵਾਡੋਲ ਹੋ ਜਾਂਦਾ ਇਹ ਦਵਾਈ ਮਤਲਬ ਉਹਨੂੰ ਬੂਸਟ ਵੀ ਕਰਦੀ ਜੀ ਜੀ ਬਿਲਕੁਲ ਬਿਲਕੁਲ ਤੰਦਰੁਸਤ ਕਰਦੀ ਹੈ ਤੰਦਰੁਸਤ ਦੇ ਨਾਲ ਉਹਨੂੰ ਇਸ ਤਰ੍ਹਾਂ ਵੀ ਕਰਦੀ ਹੈ ਕਿ ਵੇਖਣ ਕਾਰਨ ਪਤਾ ਨੂੰ ਗੱਲਬਾਤ ਨੂੰ ਬੰਦੇ ਦੇ ਵਿੱਚ ਹੌਸਲਾ ਵੱਧ ਜਾਂਦਾ ਜਾਨ ਪਾਉਂਦਾ
ਜਦੋਂ ਇਹ ਦਵਾਈ ਬੰਦਾ ਲੈਂਦਾ ਜੀ ਜੀ ਨਾਲ ਦੀ ਨਾਲ ਕੋਈ ਕੰਪਲਿਕੇਸ਼ਨ ਆਉਂਦੀ ਹੋਵੇ ਕੋਈ ਸਾਈਡ ਇਫੈਕਟ ਹਾਂ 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 ਪਹਿਲੇ 3 ਦਿਨ ਅਸੀਂ ਦਿੰਨੇ ਆ ਇੱਕ ਇੱਕ ਚਮਚਾ ਇੱਕ ਸਵੇਰੇ ਇੱਕ ਦੁਪਹਿਰੇ ਇੱਕ ਸ਼ਾਮ ਉਹਦੇ ਵਿੱਚ ਇਹਨੂੰ ਉਲਟੀ ਬੰਦੇ ਨੂੰ ਹੋ ਸਕਦੀ ਹੈ ਤੇ ਘਬਰਾਹਟ ਹੋ ਸਕਦੀ ਹੈ ਅੱਛਾ 3-4 ਦਿਨ ਬਾਅਦ ਦਵਾਈ ਸਰੀਰ ਦੇ ਨਾਲ ਸੈਟਲਮੈਂਟ ਕਰ ਲੈਂਦੀ ਹੈ ਫਿਰ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ ਹਾਂਜੀ ਹਾਂ ਤੇ ਇਹ ਕਿੰਨੀ ਦੇਰ ਤੱਕ ਖਾਣੀ ਪੈਂਦੀ ਹੈ ਜੀ 3-6 ਮਹੀਨੇ ਤੇ ਨਾਲ ਮੈਂ ਤੁਹਾਨੂੰ ਦਿਖਾਣਾ ਚਾਹੂੰਗਾ ਕਿ ਬਰਾੜ ਸਾਹਿਬ ਨੇ ਬੜਾ ਅੱਛਾ ਫਾਰਮੈਟ ਤਿਆਰ ਕੀਤਾ ਹੈ ਆ ਤੁਹਾਨੂੰ ਡਾਈਟ ਪਲਾਨ ਵੀ ਦਿੱਤਾ ਜਾਂਦਾ ਹੈ जो इंडीकेशन इन्हों जो इंस्ट्रक्शनस ने वो भी दित्तियां जांदियां पंजाबी विच भी लिखा होया हिंदी विच भी लिखा कि दवाई का सेवन किवें करना है की तुहाडी डेली रूटीन होनी चाहिए है ब्राड साहब खुराक किन्ना क मायने रखदी है इस बीमारी तो खुराक बहुत मायने रखदी है जी खुराक बहुत मायने रखदी है शुद्ध शाकाहारी जिन्नी खुराक खाधी जाए बहुत चंगी है जी अच्छा कहिंदे चीनी बिल्कुल नहीं लेनी चाहिए चीनी तो बहुत कैंसर का नुकसान करती है जी बिल्कुल मैं आप दे वापरियां गल्लां कर रहा जी चीनी बहुत नुकसान करती है हरेक बंदे जो दवाई लैणा दा बेनती करते हैं वीरा चंगा गुड़ की चाह पी ला चीनी छड़ दे अच्छा चीनी नुकसान पहुंचाउंदी है हां जी हां जी ते फिर ए तुसीं सिर्फ जिहड़ी कैंसर की दवाई देंगे हो कि नाल दी नाल शुगर भी कल कल कैंसर दी जी ये दवाई दे विच गुण कुदरती तौर ते हैगे आ शुगर भी 10% ठीक करती है ब्लड प्रेशर भी सही करती है ब्लॉक जी भी सही करती है पर असी वो बंदे दा किसे नूं दस्सदे नहीं ओ गारंटी नहीं देंदे पर कैंसर दी हां जी कैंसर दी बोले ते ब्राड साहब ए फिर राजस्थान तो सारीयां बूटियां लेके आने ने ए तिन्ने वखरीयां ने इक राजस्थान आउंदी है इक आसाम तो आउंदी है उत्तराखंड उत्तराखंड तो समझो कि मशक्कत करनी पैंदी है दस दिया कि कंडे ही कंडे हुंदे आ दसा विच्चों एक बूटी पछाण के चूज करनी पैंदी है फिर एक किन्ना क लंबा प्रोसैस है दवाई किन्नी देर च तैयार हुंदी है ये दवाई साढ़े घर लिया के असी इनू मतलब सुकाने सुकाने बाद छोटे छोटे पीस करते हैं छोटे छोटे पीस करके दूजी जी साम वाली दवाई है वह मोटिया जड़ा होंगे उन्होंने लगातार 3 दिन फैर देना पैंदा है अच्छा। उस तो बाद मुड़ के जो दवाई पानी के मिक्स हो जाती है फिर यह दवाई पाई दी है 3 दिन ढक के रखनी पैंदी है उस तो बाद दवाई के नाल छावें सुका के फिर इनू पीसिया जाता है फिर यह दवाई तैयार हो जाती है हम लास्ट सवाल जी जो बहुत जरूरी है दवाई की कीमत की है की प्राइस की है जी कीमत बस तुम सिर्फ जिन्ना साडा खर्चा आ जाए ना उस हिसाब नाल अंदाजा असीं 5000 रुपया एक महीने का लैने जी चलो वो भी आपां समझ सकते हैं फिर आ एक महीने की दवाई है जी हाँ जी ये हैगी एक पैकेट च दवाई 15 दिन दी जी अच्छा जी हाँ जी ते ए मतलब 2500 दी है 2500 दी हाँ जी हाँ जी तो मैं ऑडियंस नूं दस दवां इन्हां दे मन की इच्छा मन की तांग मन की रीझ यही है कि जिहड़े वीर भैण भरा इस बीमारी नाल ग्रस्त हो चुके हैं बीमारी की चपेट में आ चुके हैं जिहड़े डर रहे हैं कि पता नहीं मूहरे की होना है तो वाहिगुरु की बख्शिश ही होनी है पर यह जरिया बनना चाहते हैं कि तुसी तंदुरुस्त हो जाओ तुसी अपने परिवार नाल राजी खुशी रहो पर नाल दी नाल गल मैं होर कह दवां कि असीं कहिंदे सीगे कि दवाई एक तरह की फ्री है क्योंकि देखो यार 3 जगह वक्खो वक्ख जगह पर जाना आसाम कहिंदे जाना उत्तराखंड जाना राजस्थान जाना तेल लगता है वर्कर रखे आ फिर दवाई नूं 3-4 दिन घर आके तैयार करना खर्चा तो हुंदा है लेकिन ब्राड साहब एक होर गल भी आखदे आ कि जे कोई सानू महत्तड़ साथी लगता है सानू लगता है कि यार इहदे कोई नहीं समर्था नहीं है तो उहदी हैल्प भी कर दिंदे आ और कई वेले इदां भी हुंदा कोई वीर जिहड़ा ठीक हो जाता तंदुरुस्त होता उही इन्हों कह दिता कि मेरे वालों तुम थोड़ी बहुत हैल्प ले लो लोगों जोड़े जरूरतमंद ने उन्होंने हैल्प कर दो उन्होंने थोड़े सस्ते दे दो तो भी ब्राड साहब कोऑपरेट करते हैं हाँ जी हाँ जी बहुत सारे बंदे आ जाते हैं जेडे मतलब जिन्होंने को किराया भी नहीं होंगे उन्होंने फिर असी दवाई दे दें दवाई देने सू कोई नुकसान भी नहीं होंगे गा कोई बंद भैन भरा यह भी आ जाता जो सा मदद कर जाता है ब्राड साहब ठीक भी है जायज भी है जो तुम अपना खर्चा ना लोगे तो 2 महीने बाद 3 महीने बाद मन टुट भी जाता बंदे ने कोलो कित्थों कर ले तो यह भी एक ह्यूमन नेचर है जो नो प्रॉफिट नो लॉस से भी हो रहे हैं सलूट है सत्कार है बड़ी जायज जी रकम ले रहे हो और जे किसी की जिंदगी बच जाए तो इस तो वड्डा उपराला की गल्ल केड़ी है जी तो दोस्तों असी इस वीडियो हुण इत्थे समाप्त करते पर ब्राड साहब ने होर गल्लां बहुत करनियां बहुत सारे सवाल ने जिहड़े लोगों ने साढ़े तक पहुँचाए असी ब्राड साहब तो पुछना चाहुंदे वो असी अगली वीडियो में पेश करांगे पर यह वीडियो वध तों वध शेयर कर देना कारण यही है मैं फिर तो कह दिना 250 किलोमीटर ट्रैवल करके इत्थे आने का कारण यही है क्योंकि असी आले दुआले जिनी भी रिसर्च की एक बार फिर तो कह दूँगा ब्राड साहब खुद जींदी जागदी मिसाल है एग्जाम्पल ने कि इस दवाई नाल ठीक होए आ बेहतर महसूस करते अपने परिवार की जिम्मेवारी चक रहे और नाल दी नाल ये भी हौसला ये भी हिम्मत ये भी ताकत है
कि दूजे नूं भी तंदुरुस्त करना। एक बार फिर तो अखीर च कह दिए कि बख्शिश वाहिगुरु ने करनी है, ये सिर्फ एक जरिया बनना चाहते हैं, ये चाहते हैं कि तुम तंदुरुस्त होवो। तो तुम बराड़ साहब ने संपर्क कर लेना और उम्मीद करते हैं कि जेकर तुम ग्रस्त हो पीड़ित हो बहुत जल्दी तुम तंदुरुस्त हो जाओ। बराड़ साहब एक बार अपना नंबर दस दो, एड्रैस कन्फर्म। मेरा नंबर है जी 7580 9031110। एड्रैस भी हाँ जी, ये फरीदकोट तो भी साढ़ा पिंड 18-19 किलोमीटर पैंदा है, फिरोजपुर तो भी 18-19 किलोमीटर पैंदा जी। ते पिंड दा नाम दस दो जी। पिंड दा नाम जी शिमरे वाला, गुरमीत सिंह साबका सरपंच जी। और तुसी जदों रस्ते विच आने, क्योंकि असी भी आ रहे सीगे, हालांकि मैप तां चल रहा सीगा, पर फिर भी जदों बराड़ साहब दा नाम लिया तां बड़े सत्कार नाल लोकां ने एड्रैस समझा दिता, और तुसी आंदे होए रस्ते विच किसे तों भी शिमरे वाला पुछोंगे तां जरूर तुहानूं एड्रैस जिहड़ा सही दस्सणगे। उम्मीद करदे आ, पहली गल तां उम्मीद इही है कि पंजाब दे हालात वधिया होण, लोकी पीड़ित होणे ही ना, रोगी होणे ही ना, पर जिहड़े रोगी ने ਉਹ ਇਸ ਦਵਾਈ ਨਾਲ ਠੀਕ ਹੋ ਜਾਣ, ਇਹ ਵੀ ਅਸੀਂ ਕਾਮਨਾ ਕਰਦੇ, ਉਮੀਦ ਕਰਦੇ। ਠੀਕ ਹੈ ਸਰ, ਠੀਕ ਹੈ ਬਰਾੜ ਸਾਹਿਬ, ਬਹੁਤ ਸ਼ੁਕਰੀਆ। ਹੁਣ ਅਗਲੀ ਕਿਸ਼ਤ ਵਿੱਚ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ।